RCMP to Surrey Police ਇੱਕ ਜੇ ਟ੍ਰਾਂਜੀਸ਼ਨ ਹੋ ਰਹੀ ਸੀ, ਤੁਸੀਂ ਉਹਨੂੰ ਠੀਕ ਹੈ ਆਬਜੈਕਟ ਕਰ ਸਕਦੇ ਹੋ, ਬਟ ਜਿੱਥੇ ਪਤਾ ਸੀ ਮੇਰ ਨੂੰ ਕਿ ਇੱਥੇ ਹੁਣ ਸਿਰਫ ਪੈਸੇ ਹੀ ਵੇਸਟ ਹੋ ਰਹੇ ਨੇ ਐਂਡ ਆਲਸੋ ਸੇਫਟੀ ਲੋਕਾਂ ਦੀ ਕੰਪਰੋਮਾਈਜ਼ ਹੋ ਰਹੀ ਹੈ। ਨਾਓ ਦੇਖੋ ਸਰੀ ਰੈਜ਼ੀਡੈਂਸੀ ਸੇਫਟੀ ਦਾ ਇਸ਼ੂ ਆ ਗਿਆ ਸੀ। 1.5 ਸਾਲ ਤੋਂ ਐਕਸਟੋਰਸ਼ਨ ਚੱਲ ਰਹੀ ਹੈ ਜੀ, 1.5 years ਬਾਕੀ ਚੀਜ਼ਾਂ ਤਾਂ ਉਹਨੇ ਕੀਤੀਆਂ ਨਹੀਂ। ਲੋਕਾਂ ਦੇ ਪਰਮਿਟ ਸੀਗੇ, ਉਹ 8-8 ਮਹੀਨੇ ਫਸੇ ਰਹੇ। ਕਵਨੈਂਟਸ ਜਿਹੜੇ ਆਪਾਂ ਟਾਈਟਲ ਦੇ ਉੱਤੇ ਕੁਝ ਪਾਉਂਦੇ ਆ, ਉਹ 2-2 ਮਹੀਨੇ ਐਵੇਂ ਬੰਦੇ ਖੱਜਲ ਖੁਆਰ ਹੁੰਦੇ ਰਹੇ ਐਂਡ ਇੰਨਾ ਇੰਟਰਸਟ ਦਿੰਦੇ ਰਹੇ। ਹੁਣ ਉਹੀ ਇੰਟਰਸਟ ਸਾਰਾ ਜੁੜ ਕੇ ਉਹਨਾਂ ਦੀ ਘਰ ਦੀ ਵੈਲਿਊ ਇੱਥੇ ਚਲੇਗੀ। ਹੁਣ ਘਰ ਵਿਕਦਾ ਨਹੀਂ, ਦੇ ਆਰ ਵੈਰੀ ਸਟ੍ਰੈਸਡ। ਘੱਟ ਤੋਂ ਘੱਟ ਸੜਕਾਂ ਦੇਖ ਲਓ ਸਰੀ ਦੀਆਂ ਪਲੀਜ਼। ਹੁਣ ਜਦੋਂ ਹੁਣ ਇਲੈਕਸ਼ਨ ਆ ਰਿਹਾ, ਹੁਣ ਜੀ ਸੜਕਾਂ ਅਸੀਂ ਬਣਾਉਣੀ ਸ਼ੁਰੂ ਕਰਤੀਆਂ ਤਾਂ ਬਿਕੋਜ਼ ਇਹ ਸ਼ੋ ਇੱਕ ਡਰਾਮਾ, ਦਿਸ ਹੈਜ਼ ਟੂ ਗੋ ਅਵੇ। ਕੁਛ ਨਹੀਂ ਕੀਤਾ ਉਹਨਾਂ ਨੇ ਐਂਡ ਜੇ ਅਸੀਂ ਉਹ ਪ੍ਰੋਟੈਸਟ ਨਾ ਕੀਤੇ ਹੁੰਦੇ, ਐਂਡ ਮੈਂ ਇਹ ਚੀਜ਼ ਠੋਕ ਕੇ ਕਹਿਣਾ ਇਹਨਾਂ ਨੇ ਬਿਲਕੁਲ ਕੁਛ ਨਹੀਂ ਕਰਨਾ ਸੀ। ਆਪਣੀ ਕਮਿਊਨਿਟੀ ਦੇ ਕੁਛ ਲੋਕ ਕਾਫੀ ਫਸ ਜਾਂਦੇ ਨੇ ਨਾ, ਓਵਰਆਲ ਕਾਫੀ ਲੋਕ ਫਸੇ ਨੇ ਇਸ 'ਚ। ਉਦੋਂ ਆਈ ਹੈਵ ਈਵਨ ਰਿਪਰੈਜ਼ੈਂਟਡ them for free in court to save them something। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰਾਈਮ ਏਸ਼ੀਆ ਟੀਵੀ ਤੇ ਅੱਜ ਤੁਹਾਨੂੰ ਅਸੀਂ ਬੜੀ ਖਾਸ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ, ਮਿਸਟਰ ਹੋਨਵੀਰ ਰੰਧਾਵਾ। ਤੁਸੀਂ ਇਹਨਾਂ ਨੂੰ ਪਹਿਲਾਂ ਦੇਖਿਆ ਹੋਇਆ ਵਾ ਐਜ਼ ਅ ਲਾਇਰ, ਲੇਕਿਨ ਅੱਜ ਉਹ ਸਾਡੇ ਨਾਲ ਜੁੜੇ ਨੇ ਐਜ਼ ਅ ਮੇਅਰਲ ਕੈਂਡੀਡੇਟ ਆਫ ਸਰੀ। ਥੈਂਕ ਯੂ ਸੋ ਮਚ ਤੁਸੀਂ ਸਾਡੇ ਲਈ ਟਾਈਮ ਕੱਢਿਆ। ਥੈਂਕ ਯੂ ਮਨਰਾਜ ਫॉर ਹੈਵਿੰਗ ਮੀ। ਤੁਹਾਨੂੰ ਇਦਾਂ ਦਾ ਕੀ ਲੱਗਾ ਇਸ ਟਰਮ 'ਚ, ਕੀ ਮਿਸਿੰਗ ਸੀਗਾ ਜਾਂ ਇਸ ਟਰਮ 'ਚ ਮੇਅਰ ਨੇ ਕੀ ਨਹੀਂ ਕੀਤਾ ਕਿ ਤੁਸੀਂ ਕਿਹਾ ਕਿ ਮੈਨੂੰ ਹੀ ਹੁਣ ਮੈਦਾਨ ਦੇ ਅੰਦਰ ਉਤਰਨਾ ਪੈਣਾ? ਦੇਖੋ ਇਸ ਟਰਮ ਅੰਦਰ ਮਨਰਾਜ ਕੁਐਸਚਨ ਇਹ ਹੋਣਾ ਚਾਹੀਦਾ ਮੇਅਰ ਨੇ ਕੀਤਾ ਕੀ ਹੈ, ਬਿਕੋਜ਼ ਓਨੈਸਟਲੀ ਸਪੀਕਿੰਗ ਇਹ ਇੱਕ ਸਿੰਗਲ ਏਜੰਡਾ ਪੂਰੀ ਲੀਡਰਸ਼ਿਪ ਰਹੀ ਹੈ। ਵਟ ਆਈ ਮੀਨ ਬਾਈ ਦੈਟ ਇਜ਼ ਦਿਸ ਕਿ ਸਿਰਫ ਇੱਕ ਹੀ ਚੀਜ਼ ਕੀਤੀ ਗਈ ਹੈ, ਦੈਟ ਇਜ਼ ਕਿ ਕਿਸ ਤਰ੍ਹਾਂ ਰੋਕੀ ਜਾਏ ਟ੍ਰਾਂਜੀਸ਼ਨ ਫਰੋਮ RCM ਟੂ ਸਰੀ ਪੁਲਿਸ। ਹੁਣ ਦੇਖੋ RCMP ਟੂ ਸਰੀ ਪੁਲਿਸ ਇੱਕ ਜੇ ਟ੍ਰਾਂਜੀਸ਼ਨ ਹੋ ਰਹੀ ਸੀ, ਪੁਲਿਸ ਦੀ ਟ੍ਰਾਂਜੀਸ਼ਨ ਹੋ ਰਹੀ ਸੀ, ਤੁਸੀਂ ਉਹਨੂੰ ਠੀਕ ਹੈ ਆਬਜੈਕਟ ਕਰ ਸਕਦੇ ਹੋ, ਤੁਸੀਂ ਯੂ ਫੀਲ ਲਾਈਕ ਇਟਸ ਨਾਟ ਦ ਰਾਈਟ ਟ੍ਰਾਂਜੀਸ਼ਨ। ਬਟ ਜਿੱਥੇ ਪਤਾ ਸੀ ਮੇਰ ਨੂੰ ਕਿ ਨਾਓ ਇਟ ਇਜ਼ ਅ ਲੂਜ਼ਿੰਗ ਬੈਟਲ, ਪਤਾ ਸੀ ਕਿ ਇੱਥੇ ਹੁਣ ਸਿਰਫ ਪੈਸੇ ਹੀ ਵੇਸਟ ਹੋ ਰਹੇ ਨੇ ਐਟ ਦੈਟ ਟਾਈਮ ਐਂਡ ਆਲਸੋ ਸੇਫਟੀ ਲੋਕਾਂ ਦੀ ਕੰਪਰੋਮਾਈਜ਼ ਹੋ ਰਹੀ ਹੈ। ਨਾਓ ਦੇਖੋ there is nothing wrong in having personal views, there is nothing wrong in thinking a certain direction is good for the city that you are representing, ਜਿਹੜਾ ਕਿ ਮੇਅਰ ਸੋਚ ਰਹੀ ਸੀ ਕਿ ਇਟ ਇਜ਼ ਗੁੱਡ ਫॉर द ਸਿਟੀ। ਬਟ ਜਦੋਂ ਉਹਨੂੰ ਪਤਾ ਲੱਗ ਗਿਆ ਸੀ ਮੇਅਰ ਨੂੰ ਕਿ ਇਟ ਇਜ਼ no longer an issue of ਕਿ what is good or bad, it is about the safety of your residents। ਸਰੀ ਰੈਜ਼ੀਡੈਂਸੀ ਜਦੋਂ ਸੇਫਟੀ ਦਾ ਇਸ਼ੂ ਆ ਗਿਆ ਸੀ, 1.5 ਸਾਲ ਤੋਂ ਐਕਸਟੋਰਸ਼ਨ ਚੱਲ ਰਹੀ ਹੈ ਜੀ, 1.5 years ਤੋਂ। The mayor knew it, did not do anything but was focused on just stopping this from happening। So that is what the mayor was consumed in doing। ਬਾਕੀ ਚੀਜ਼ਾਂ ਤਾਂ ਉਹਨੇ ਕੀਤੀਆਂ ਨਹੀਂ। ਲੋਕਾਂ ਦੇ ਪਰਮਿਟ ਸੀਗੇ, ਉਹ 8-8 ਮਹੀਨੇ ਫਸੇ ਰਹੇ। ਠੀਕ ਹੈ, ਕਵਨੈਂਟਸ ਜਿਹੜੇ ਆਪਾਂ ਟਾਈਟਲ ਦੇ ਉੱਤੇ ਕੁਝ ਪਾਉਂਦੇ ਆ, ਉਹ 2-2 ਮਹੀਨੇ ਐਵੇਂ ਬੰਦੇ ਖੱਜਲ ਖੁਆਰ ਹੁੰਦੇ ਰਹੇ ਐਂਡ ਇੰਨਾ ਇੰਟਰਸਟ ਦਿੰਦੇ ਰਹੇ। ਹੁਣ ਉਹੀ ਇੰਟਰਸਟ ਸਾਰਾ ਜੁੜ ਕੇ ਉਹਨਾਂ ਦੀ ਘਰ ਦੀ ਵੈਲਿਊ ਇੱਥੇ ਚਲੇਗੀ। ਹੁਣ ਘਰ ਵਿਕਦਾ ਨਹੀਂ, ਦੇ ਆਰ ਵੈਰੀ ਸਟ੍ਰੈਸਡ। ਠੀਕ ਹੈ। ਨੰਬਰ 2, ਸਰੀ ਦੇ ਅੰਦਰ ਤੁਸੀਂ ਸੜਕਾਂ ਦਾ ਹਾਲ ਦੇਖਿਆ ਹੋਣਾ ਹੈ। ਆਮ ਨਾਟ ਕਿਡਿੰਗ, ਮੇਰਾ ਖੁਦ ਦਾ ਪਰਸਨਲ ਸਾਡੇ ਹਾਊਸ ਹੋਲਡ ਦੇ 2 ਵਾਰੀ ਟਾਇਰ ਫਲੈਟ ਹੋ ਚੁੱਕਿਆ ਬਿਕੋਜ਼ ਆਫ ਦ ਪੋਟ ਹੋਲਸ। ਘੱਟ ਤੋਂ ਘੱਟ ਸੜਕਾਂ ਦੇਖ ਲਓ ਸਰੀ ਦੀਆਂ ਪਲੀਜ਼। ਹੁਣ ਜਦੋਂ ਹੁਣ ਇਲੈਕਸ਼ਨ ਆ ਰਿਹਾ, ਹੁਣ ਜੀ ਸੜਕਾਂ ਅਸੀਂ ਬਣਾਉਣੀ ਸ਼ੁਰੂ ਕਰਤੀਆਂ ਤਾਂ ਬਿਕੋਜ਼ ਇਹ ਸ਼ੋ ਇੱਕ ਡਰਾਮਾ, ਦਿਸ ਹੈਜ਼ ਟੂ ਗੋ ਅਵੇ। ਆਪ ਨੂੰ ਲੌਂਗ ਟਰਮ ਪਲਾਨ ਦੇਖਣਾ ਚਾਹੀਦਾ ਸਰੀ ਦਾ ਕਿ ਹਾਊ ਕੈਨ ਵੀ ਮੇਕ ਸਰੀ ਅ ਸੇਫ ਬਿਊਟੀਫੁਲ ਪਲੇਸ ਟੂ ਬੀ। ਬਟ ਇਨ ਦਿਸ ਲਾਸਟ 4 years I think everybody we speak with, ਉਹ ਇਹੀ ਕਹਿੰਦੇ ਨੇ ਜੀ ਕੁਝ ਖਾਸ ਮੂਵਮੈਂਟ ਹੋਈ ਨਹੀਂ ਅਦਰ ਦੈਨ ਜਸਟ ਇੱਕ ਲੜਾਈ ਔਨ ਦ ਸਰੀ ਐਂਡ ਸਰੀ ਪੁਲਿਸ ਐਂਡ RCMP ਟ੍ਰਾਂਜੀਸ਼ਨ। ਸੋ ਐਜ਼ ਅ ਰੈਜ਼ੀਡੈਂਟ ਆਫ ਸਰੀ ਤੁਸੀਂ ਤੰਗ ਆ ਗਏ ਸੀਗੇ। ਯੂ ਸੈਡ ਕਿ ਇਹ ਨਹੀਂ ਚੱਲ ਰਿਹਾ ਵਾ, ਆਹ ਨਹੀਂ ਕੀਤਾ ਜਾ ਰਿਹਾ ਵਾ, ਸੋ ਯੂ ਸੈਡ ਹੁਣ ਮੈਨੂੰ ਆਉਣਾ ਪੈਣਾ ਵਾ, ਨਾਓ ਆਈ ਨੀਡ ਟੂ ਡੂ ਦਿਸ ਮਾਈ ਸੈਲਫ। ਦੇਖੋ ਮਨਰਾਜ, ਇਨ ਮਾਈ ਲਾਈਫ ਫਸਟ ਆਫ ਆਲ ਤੁਹਾਡੇ ਵਿਊਅਰਸ ਨੂੰ, ਆਈ ਐਮ ਅ ਲਾਇਰ ਫਰੋਮ ਲਾਸਟ 11 years ਪ੍ਰੈਕਟਿਸਿੰਗ ਇਨ ਸਰੀ, ਇਨ ਦ ਹਾਰਟ ਆਫ ਸਰੀ। ਮੈਂ ਅਬਾਊਟ 20% ਮੇਰੀ ਪ੍ਰੈਕਟਿਸ ਪ੍ਰੋ ਬੋਨੋ ਕੀਤੀ ਹੈ, ਮੀਨਸ ਮੈਂ ਫ੍ਰੀ 'ਚ ਲੋਕਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਈਵਨ ਰਾਈਟ ਨਾਓ ਟੂ ਇਨ ਦ ਫੋਰਕਲੋਜ਼ਰਸ, ਜਦੋਂ ਆਪਣੀ ਕਮਿਊਨਿਟੀ ਦੇ ਕੁਝ ਲੋਕ ਕਾਫੀ ਫਸ ਜਾਂਦੇ ਨੇ ਨਾ, ਓਵਰਆਲ ਕਾਫੀ ਲੋਕ ਫਸੇ ਨੇ ਇਸ 'ਚ, ਉਦੋਂ ਆਈ ਹੈਵ ਈਵਨ ਰਿਪਰੈਜ਼ੈਂਟਡ them for free in court to save them something so that at least dignity ਉਹਨਾਂ ਦੀ ਸੇਵ ਹੋ ਜਾਏ। ਸੋ ਮੇਰੇ ਵਰਗੇ ਬੰਦੇ ਨੂੰ ਇੱਥੇ ਇਸ ਸਟੈਪ ਲੈਣ ਦੀ ਲੋੜ ਨਹੀਂ ਸੀ ਬਿਕੋਜ਼ ਆਈ ਐਮ ਵੈਰੀ ਵੈਲ ਪ੍ਰੈਕਟਿਸਿੰਗ ਇਨ ਦ ਫੀਲਡ ਆਫ ਲਾਅ। ਮੈਂ ਐਕਚੁਅਲੀ I am going to be taking a cut from my personal income just so that I can serve the community। ਮੇਰੀ ਲੋੜ ਹਮੇਸ਼ਾ ਇਹ ਰਹੀ ਹੈ ਲਾਈਫ ਅੰਦਰ ਕਿ ਜਿਸ ਸਿਸਟਮ 'ਚ ਆਪਾਂ ਰਹਿੰਦੇ ਹਾਂ ਉਸ ਨੂੰ ਬਿਊਟੀਫੁਲ ਬਣਾਈਏ, ਉੱਥੇ ਹਰ ਕਿਸੇ ਦੀ ਟੇਕ ਕੇਅਰ ਹੋਏ,
ਉਹੀ ਸੇਮ ਮੇਰਾ ਪੁਆਇੰਟ ਆਫ ਵਿਊ ਰਿਹਾ ਐਂਡ ਉਸੇ ਹੀ ਪੁਆਇੰਟ ਆਫ ਵਿਊ ਦੇ ਨਾਲ ਮੈਂ ਅੱਗੇ ਤੁਰਦਾ। ਹੁਣ ਜਦੋਂ ਮੈਂ ਹਾਲਾਤ ਦੇਖੇ ਨੇ, ਆਈ ਹੈਵ ਪਰਸਨਲੀ ਪ੍ਰੋਟੈਸਟਡ ਔਨ 88 ਐਂਡ ਕਿੰਗ ਜਾਰਜ। 200 ਬੰਦਾ ਆਇਆ, ਪੂਰੀ ਨਿਊਜ਼ ਬਣੀ। ਉਸ ਤੋਂ ਬਾਅਦ ਸਿਟੀ ਨੇ, ਐਂਡ ਦਿਸ ਇਜ਼ ਐਕਚੁਅਲੀ ਇਨ ਰੈਕਰਡ, ਤੁਸੀਂ ਬੈਕ ਜਾ ਕੇ ਦੇਖ ਸਕਦੇ ਹੋ, ਅਸੀਂ 3 ਦਿਨ ਪ੍ਰੋਟੈਸਟ ਕੀਤਾ। ਬਾਅਦ 'ਚੋਂ ਅਸੀਂ ਕਿਹਾ ਅਸੀਂ ਸਿਟੀ ਹਾਲ ਜਾਣ ਲੱਗੇ ਹਾਂ। ਫਿਰ ਸਿਟੀ ਨੇ ਐਲਾਨ ਕੀਤਾ ਕਿ ਜੀ ਸਾਡੇ ਹੱਥ ਤੋਂ ਗੱਲ ਬਾਹਰ ਹੈ। So then the mayor said कि भाई listen, I need help from province and federal. Before that कुछ नहीं ਕੀਤਾ ਉਹਨਾਂ ਨੇ। ਐਂਡ ਜੇ ਅਸੀਂ ਉਹ ਪ੍ਰੋਟੈਸਟ ਨਾ ਕੀਤੇ ਹੁੰਦੇ, ਐਂਡ ਮੈਂ ਇਹ ਚੀਜ਼ ਠੋਕ ਕੇ ਕਹਿਣਾ, ਇਹਨਾਂ ਨੇ ਬਿਲਕੁਲ ਕੁਛ ਨਹੀਂ ਕਰਨਾ ਸੀ। ਆਪਣੇ ਲੋਕ ਜਾਂ ਆਪਣੀ ਬੇਸਿਕਲੀ ਕਮਿਊਨਿਟੀ ਤਾਂ ਇੰਡੋ ਕੈਨੇਡੀਅਨ ਸਿੱਖ ਕਮਿਊਨਿਟੀ ਹੈਜ਼ ਬੀਨ ਦ ਮੋਸਟ ਟਾਰਗੇਟਡ ਫਰੋਮ ਥੀਸ ਐਕਸਟੋਰਸ਼ਨਸ, ਅਤੇ ਇਹ ਚੀਜ਼ ਚੱਲਦੀ ਰਹਿੰਦੀ। ਤੇ ਅਲਟੀਮੇਟਲੀ ਮੇਅਰ ਨੇ ਕਹਿਣਾ ਸੀ ਦ ਰੀਜ਼ਨ ਸਰੀ ਇਜ਼ ਬੀਂਗ ਟਰੀਟਡ ਐਜ਼ ਸੱਚ ਇਜ਼ ਬਿਕੋਜ਼ ਸਰੀ ਇਜ਼ ਸਰੀ, ਬਿਕੋਜ਼ ਇਟ ਹੈਜ਼ ਦ ਮੇਜਰ ਪੋਪੂਲੇਸ਼ਨ, ਸਭ ਤੋਂ ਜ਼ਿਆਦਾ ਪੋਪੂਲੇਸ਼ਨ ਆਪਣੀ ਈਸਟ ਇੰਡੀਅਨ ਸਿੱਖ ਕਮਿਊਨਿਟੀ ਦੀ ਹੈ। ਐਂਡ ਦੈਟ ਇਜ਼ ਪੈਥੈਟਿਕ, ਐਂਡ ਦੈਟ ਇਜ਼ ਵੇਅਰ I thought I have to do something. This is not acceptable because ਆਪਾਂ ਸਰੀ ਨੂੰ forefront ਤੇ ਲੈ ਕੇ ਆਈਏ। It's a diverse community. ਇਸ ਦੇ ਅੰਦਰ ਜੇ as a mayor I'm coming from East Indian community, I will have the benefit of understanding all the communities and bringing together a leadership ਜਿਹੜੀ ਕਿ meaningful ਹੋਗੀ, ਜਿਹੜੀ ਕਿ effective ਹੋਗੀ, given just my track record of my law firm and my hard work that shows ਕਿ ਬਈ ਮੈਂ ਬੰਦਾ ਹੈਗਾ ਆ ਉਹ ਜਿਹੜਾ ਕਿ ਇਸ ਚੀਜ਼ ਨੂੰ ਬਹੁਤ ਵੈਲ ਹੈਂਡਲ ਕਰ ਸਕਦਾ ਹੈ। ਤੇ ਜਿਹੜੇ ਤੁਸੀਂ ਇਸ਼ੂਜ਼ ਵੀ ਲੈ ਕੇ ਆਏ ਹੋ ਕਾਫੀ ਥਾਟ ਆਊਟ ਸੀਗੇ, ਆਈ ਥਾਟ ਕੁਆਇਟ ਡਿਫਰੈਂਟ ਸੀਗੇ ਦੈਨ ਜਿਹੜੇ ਮਤਲਬ ਯੂਜੂਅਲੀ ਜਿਨ੍ਹਾਂ ਬਾਰੇ ਆਪਾਂ ਗੱਲ ਕਰਦੇ ਹਾਂ। ਆਫਕੋਰਸ ਕ੍ਰਾਈਮ ਐਂਡ ਸੇਫਟੀ ਇਜ਼ ਐਟ ਦ ਫੋਰਫਰੰਟ ਐਂਡ ਆਈ ਥਿੰਕ ਇਟ ਵਿਲ ਸਟੇ ਅੰਟਿਲ ਕੁਛ ਨਾ ਕੁਛ ਚੇਂਜ ਹੋਊਗਾ। ਲੇਕਿਨ ਤੁਸੀਂ ਹੋਮ ਪ੍ਰੋਟੈਕਸ਼ਨ ਫੰਡ ਐਂਡ ਸੋਜੀ ਦੇ ਰਿਗਾਰਡਿੰਗ ਵੀ ਇੱਕ ਕਮੇਟੀ ਲੈ ਕੇ ਆਉਣਾ ਚਾਹੁੰਦੇ ਹੋ, ਇਹਦੇ ਬਾਰੇ ਵਿੱਚ ਤੁਸੀਂ ਥੋੜ੍ਹਾ ਬਹੁਤ ਦੱਸ ਸਕਦੇ ਹੋ ਸਾਡੇ ਦਰਸ਼ਕਾਂ ਨੂੰ? ਪਹਿਲੀ ਗੱਲ ਤਾਂ ਸੋਜੀ ਹੈ ਕੀ ਐਂਡ ਵਾਟ ਇਜ਼ ਯੋਰ ਪਲਾਨ ਰਿਗਾਰਡਿੰਗ ਇਟ? ਐਬਸੋਲੂਟਲੀ ਓਕੇ ਜੀ, ਇਹ ਚੀਜ਼ ਸਮਝਣ ਵਾਲੀ ਹੈ। ਬੇਸਮੈਂਟਾਂ ਲੋਕਾਂ ਦੀਆਂ ਕਈ ਵਾਰੀ ਨਹੀਂ ਬਹੁਤ ਵਾਰੀ ਭੰਨੀਆਂ ਜਾਂਦੀਆਂ ਨੇ ਬਾਈ ਅ ਬੈਡ ਟੈਨੈਂਟ। ਹੁਣ ਇਹ ਚੀਜ਼ ਅੰਡਰਸਟੈਂਡ ਕਰਨੀ ਬਹੁਤ ਜ਼ਰੂਰੀ ਹੈ। ਜਿਹੜਾ ਇੱਕ ਅੱਧਾ ਰੋਂਗ ਟੈਨੈਂਟ ਆ ਜਾਂਦਾ ਹੈ, ਉਹ ਲਾਈਫ ਡਿਸਟਰਬ ਕਰ ਦਿੰਦਾ ਹੈ ਗੁੱਡ ਹੋਮ ਓਨਰ ਦੀ। ਨਾਟ ਓਨਲੀ ਲਾਈਫ, ਉਹਦੀ ਡਿਗਨਿਟੀ ਕਮਸ ਟੂ ਸਟੇਕ, ਬਿਕੋਜ਼ ਬਹੁਤ ਸਾਰੇ ਲੋਕ ਤਾਂ ਇੱਥੇ ਤੱਕ ਆਪਣੇ ਘਰ ਲੂਜ਼ ਕਰਨ ਤੱਕ ਆ ਜਾਂਦੇ ਨੇ। ਐਂਡ ਸਪੈਸ਼ਲੀ ਇਨ ਦ ਟਾਈਮ ਫਰੋਮ ਲਾਸਟ 3 years ਜਦੋਂ ਕਿ ਪੈਸੇ ਦਾ ਇੱਕ ਡਾਲਰ ਮੈਨੇਜ ਕਰਨਾ ਇਜ਼ ਟਫ ਸੋ ਉੱਥੇ ਤੁਸੀਂ ਇਮੈਜਿਨ ਕਰੋ, ਇੱਕ ਬੈਡ ਟੈਨੈਂਟ ਆਇਆ, ਰੈਂਟ ਦੇਣਾ ਬੰਦ ਕੀਤਾ, ਫਿਰ ਤੁਹਾਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਕਿ ਤੇਰੀ ਬੇਸਮੈਂਟ ਭੰਨੂਗਾ, ਠੀਕ ਹੈ, ਜੇ ਤੂੰ ਮੈਨੂੰ ਕੱਢਣ ਦੀ ਕੋਸ਼ਿਸ਼ ਕਰੇਗਾ। ਫਿਰ ਤੁਸੀਂ RTB ਜਾਂਦੇ ਹੋ, ਰੈਜ਼ੀਡੈਂਸ਼ੀਅਲ ਟੈਨੈਂਸੀ ਬੋਰਡ, ਇੱਕ ਜਜਮੈਂਟ ਲੈ ਲੈਂਦੇ ਹੋ, ਬਿਊਟੀਫੁਲ ਪੇਪਰ, ਠੀਕ ਹੈ। ਉਹ ਪੇਪਰ ਦਾ ਕੀ ਕਰਦੇ ਹੋ ਤੁਸੀਂ ਕੋਰਟ ਜਾਂਦੇ ਹੋ, ਕਹਿੰਦੇ ਹੋ ਜੀ ਇਹਨੂੰ ਜਜਮੈਂਟ 'ਚ ਕਨਵਰਟ ਕਰ ਦਿਓ, ਮੈਂ ਪੈਸੇ ਲੈਣੇ ਇਸ ਬੰਦੇ ਤੋਂ। ਐਂਡ ਦੈਨ ਉਹ ਨਾ ਬੰਦਾ ਲੱਭਦਾ, ਨਾ ਉਹ ਕਦੀ ਪੈਸੇ ਮਿਲਦੇ ਆ। ਐਂਡ ਐਵੇਂ ਦੇ ਕਲਾਇੰਟਸ ਮਨਰਾਜ ਜੀ ਸੋ ਮੈਨੀ ਟਾਈਮਸ ਦੇ ਹੈਵ ਕਮ ਟੂ ਮਾਈ ਆਫਿਸ ਐਂਡ ਮੈਨੂੰ ਕਹਿੰਦੇ ਨੇ ਜੀ ਮੇਰੀ ਹੈਲਪ ਕਰੋ ਪੈਸੇ ਕਢਾਉਣ 'ਚ। ਮੈਂ ਉਹਨਾਂ ਨੂੰ ਆਪਣੀਆਂ ਖੁਦ ਦੀਆਂ 2 ਦਿਖਾ ਦੇਣਾ ਜਜਮੈਂਟ ਜਿਹੜੀਆਂ ਕਿ ਅੱਜ ਤੱਕ ਕਦੀ ਨਹੀਂ ਨਿਕਲੀਆਂ, ਠੀਕ ਹੈ। ਸੋ ਪੁਆਇੰਟ ਇਜ਼ ਦਿਸ, ਥੀਸ ਥਿੰਗਸ ਹੈਡ ਟੂ ਸਟਾਪ। ਐਂਡ ਜੇ ਮੈਂ ਦੇਖ ਸਕਦਾ ਇਹ ਚੀਜ਼, ਤੁਹਾਡਾ ਮੇਅਰ ਨਹੀਂ ਦੇਖ ਸਕਦਾ ਇਹ ਚੀਜ਼, 100% ਸਭ ਦੇਖ ਸਕਦੇ ਆ, ਬਟ ਡਿਜ਼ਾਇਰ ਨਹੀਂ। ਹੁਣ ਤੁਹਾਨੂੰ ਇਹੀ ਅੰਡਰਸਟੈਂਡ ਕਰਨਾ ਪੈਣਾ ਡਿਜ਼ਾਇਰ ਕਿਉਂ ਨਹੀਂ ਹੈ। ਆਸਕ ਯੂਰ ਮੇਅਰ ਕਿ ਬਈ ਜੇ ਨਵਾਂ ਮੇਅਰ ਕੈਂਡੀਡੇਟ ਆ ਕੇ ਕਹਿ ਸਕਦਾ ਹੈ ਕਿ ਜਿੱਥੇ ਪ੍ਰੋਵਿੰਸ ਨੇ ਸਾਨੂੰ ਪ੍ਰੋਟੈਕਟ ਨਹੀਂ ਕੀਤਾ, ਮੀਨਸ ਪ੍ਰੋਵਿੰਸ ਨੇ ਇੱਕ ਇਹੋ ਜਿਹੇ ਲਾਜ਼ ਲੈ ਕੇ ਆ ਗਈ ਜਿੱਥੇ ਕਿ ਕਿੰਨੇ ਸਾਰੇ ਹੋਮ ਓਨਰਸ ਫੀਲ ਕਰਦੇ ਨੇ ਕਿ ਦੇ ਆਰ ਨਾਟ ਫੇਅਰਲੀ ਟਰੀਟਡ ਐਂਡ ਉਹਨਾਂ ਦੀ ਬੇਸਮੈਂਟਸ ਭੰਨੀਆਂ ਜਾਂਦੀਆਂ ਨੇ ਅਤੇ ਉਹਨਾਂ ਦੇ ਲਾਸਿਸ ਨੇ ਉਹ ਕਿਤੋਂ ਵੀ ਰਿਕਵਰ ਨਹੀਂ ਹੁੰਦੇ, ਰਾਈਟ, ਕਿਤੋਂ ਨਹੀਂ ਮਿਲਦੇ ਆਪਾਂ ਨੂੰ ਪੈਸੇ। ਅਤੇ ਫਿਰ ਤੁਹਾਡੇ ਮੇਅਰ ਨੇ ਸਟੈਪ ਇਨ ਕਿਉਂ ਨਹੀਂ ਕੀਤਾ ਹੁਣ ਤੱਕ? ਆਸਕ ਦ ਪਰਸਨ ਦ ਕੁਐਸਚਨ, ਵੈਰੀ ਸਿੰਪਲ। ਮੈਂ ਤਾਂ ਬਹੁਤ ਸਿੱਧੀਆਂ ਗੱਲਾਂ ਕਰਨ ਵਾਲਾ ਮਨਰਾਜ ਜੀ। ਇਹ ਤਾਂ ਕਰਕੇ ਨਹੀਂ ਕਰਦੇ ਬਿਕੋਜ਼ ਦੇ ਡੋਂਟ ਹੈਵ ਦ ਡਿਜ਼ਾਇਰ। ਸੋ ਸਮਝੋ, ਤੁਹਾਡਾ ਘਰ ਨਿਲਾਮ ਹੁੰਦਾ, ਤੁਸੀਂ ਦੁਖੀ ਹੁੰਦੇ ਹੋ, ਤੁਹਾਡੇ ਮੇਅਰ ਨੂੰ ਤਕਲੀਫ ਨਹੀਂ ਹੁੰਦੀ। ਦੈਟ ਇਜ਼ ਅ ਕੁਐਸਚਨ ਯੂ ਸ਼ੁਡ ਆਸਕ ਯੂਰਸੈਲਫ ਐਂਡ ਦ ਮੇਅਰ ਕਿ ਇਜ਼ ਦੈਟ ਦ ਪਰਸਨ ਹੂ ਡਿਜ਼ਰਵਸ ਯੂਰ ਵੋਟ? ਸੋ ਮੈਂ ਆਉਂਦੇ ਹੀ ਜੀ ਇਹ ਹੋਮ ਓਨਰ ਪ੍ਰੋਟੈਕਸ਼ਨ ਪਲਾਨ ਲੈ ਕੇ ਆਉਣਾ ਹੈ। ਹੋਮ ਓਨਰ ਪ੍ਰੋਟੈਕਸ਼ਨ ਪਲਾਨ ਇਹ ਕਰੇਗਾ ਜੀ ਤੁਹਾਡੇ ਵਾਸਤੇ ਕਿ ਜਦੋਂ ਤੁਹਾਡੀ ਬੇਸਮੈਂਟ ਕੋਈ ਖਰਾਬ ਕਰ ਗਿਆ, ਤੁਸੀਂ ਪੂਰਾ ਜ਼ੋਰ ਲਾ ਲਿਆ, ਜਜਮੈਂਟ ਲੈ ਲਈ, ਰਿਕਵਰ ਕਰਨ ਦੀ ਕੋਸ਼ਿਸ਼ ਕਰ ਲਈ, ਤੁਹਾਡੇ ਤੋਂ ਰਿਕਵਰੀ ਨਹੀਂ ਹੋਈ, ਤੁਸੀਂ ਸਿਟੀ 'ਚ ਪੁੱਟ ਅਪ ਕਰੋਗੇ ਆਪਣੀ ਜਜਮੈਂਟ, ਸਿਟੀ ਵਿਲ ਟੇਕ ਓਵਰ, ਤੁਹਾਨੂੰ ਪੈਸੇ ਤੁਹਾਡੇ ਮਿਲ ਜਾਣਗੇ, ਤੁਹਾਡੀ ਜਿਹੜੇ ਡੈਮੇਜਸ ਹੋਏ ਹੋਣਗੇ ਸਵੀਟ ਨੂੰ, ਐਂਡ ਦੈਨ ਦ ਸਿਟੀ ਵਿਲ ਟਰਾਈ ਟੂ ਰਿਕਵਰ ਇਟ ਫਰੋਮ ਦੈਟ ਬੈਡ ਟੈਨੈਂਟ। ਇਟ ਇਜ਼ ਨਾਟ ਯੋਰ ਫਾਲਟ, ਬਿਕੋਜ਼ ਜੇ ਆਪਾਂ ਇੱਕ ਬੇਸਮੈਂਟ ਰੈਂਟ ਕਰ ਰਹੇ ਹਾਂ, ਆਪਾਂ ਇਸ ਸਿਟੀ ਨੂੰ ਦੇ ਰਹੇ ਹਾਂ, ਆਪਾਂ ਇਸ ਸਿਟੀ 'ਚ ਰਹਿ ਰਹੇ ਹਾਂ, ਆਪਾਂ ਇਸ ਸਿਟੀ ਦੇ ਵਾਸਤੇ ਇੱਕ ਬਹੁਤ ਮੀਨਿੰਗਫੁਲ ਰੋਲ ਪਲੇ ਕਰ ਰਹੇ ਹਾਂ, ਪਲੱਸ ਆਪਾਂ ਟੈਕਸਿਸ ਦੇ ਰਹੇ ਹਾਂ ਫॉर ਆਵਰ ਸੈਕੰਡਰੀ ਸਵੀਟਸ, then we do require a protection from your local authority which is your mayor and council ਜਿੱਥੇ ਕਿ province fail ਕੀਤਾ। ਐਂਡ ਇਹ ਮੈਂ ਤੁਹਾਡੇ ਵਾਸਤੇ immediately as soon as I become mayor ਇਹ first thing ਮੈਂ implement ਕਰਨੀ ਹੈ ਤਾਂ ਕਿ ਤੁਸੀਂ ਇੱਕ ਮਾਣ ਨਾਲ ਰਹਿ ਸਕੋ, ਇੱਕ ਪੀਸਫੁਲੀ ਰਹਿ ਸਕੋ, ਜਿੱਥੇ ਕਿ ਮਨਰਾਜ ਜੀ one last thing very important, ਇਹ ਟੈਨੈਂਟਸ ਵਾਸਤੇ ਵੀ ਗੁੱਡ ਹੈ। ਹੁਣ ਸਮਝੋ ਇਸ ਚੀਜ਼ ਨੂੰ,
ਨਵੀਂ ਫੈਮਿਲੀ ਸਿੱਧਾ ਘਰ ਨਹੀਂ ਲੈ ਲੈਂਦੀ, ਨਵੀਂ ਫੈਮਿਲੀ ਘਰ ਚੋਂ ਮੂਵ ਆਊਟ ਹੁੰਦੀ ਹੈ ਵਿਦ ਬॉयਫ੍ਰੈਂਡ ਗਰਲਫ੍ਰੈਂਡ ਔਰ ਵਾਈਫ, ਦੇ ਆਰ ਗੋਇੰਗ ਟੂ ਬੀ ਰੈਂਟਿੰਗ ਅ ਪਲੇਸ, ਉਹ ਰੈਂਟਲ homeowners in Surrey are so badly experienced with the whole ਸਾਰੀ ਚੀਜ਼ ਇੰਨੀ ਬੈਡਲੀ ਇਫੈਕਟ ਕੀਤੀ ਉਹਨਾਂ ਨੂੰ, ਉਹ ਨਵੇਂ ਬੰਦੇ ਨੂੰ ਤਾਂ ਦਿੰਦੇ ਹੀ ਨਹੀਂ ਚਾਂਸ। ਵਾਈ ਵੁੱਡ ਦੇ ਗਿਵ ਅ ਚਾਂਸ ਟੂ ਦ ਨਿਊ ਪਰਸਨ? ਬਿਕੋਜ਼ ਉਹਨਾਂ ਨੂੰ ਹੁੰਦਾ ਕਿ ਯਾਰ ਜੇ ਨਵਾਂ ਬੰਦਾ ਜਾ ਕੇ ਬੇਸਮੈਂਟ ਭੰਨ ਗਿਆ ਮੈਂ ਜਾਊਂਗਾ ਕਿੱਥੇ? ਦੇ ਲੁੱਕ ਫॉर ਰੈਫਰੈਂਸਿਸ। ਸੋ ਦੈਟ ਇਜ਼ ਵੇਅਰ ਅ ਨਿਊ ਫੈਮਿਲੀ ਵਿਲ ਆਲਸੋ ਗੈਟ ਅ ਚਾਂਸ ਟੂ ਬੀ ਇਨ Surrey। ਆਪਣੇ ਹੋਰ ਇੱਥੇ ਲੋਕ ਆਉਣਗੇ, ਹੋਰ ਬਿਜ਼ਨਸ ਆਏਗਾ, ਹੋਰ ਚੀਜ਼ਾਂ ਬੈਟਰ ਹੋਣਗੀਆਂ। ਐਂਡ ਇਹੀ ਮੇਰੀ ਪੂਰੀ ਮਨਸ਼ਾ ਹੈ, ਤਾਂ ਕਿ ਨਵੇਂ ਟੈਨੈਂਟਸ ਨੂੰ ਵੀ ਇੱਕ ਅਫੋਰਡੇਬਲ ਗੁੱਡ ਚਾਂਸ ਮਿਲੇ Surrey ਅੰਦਰ, ਗੁੱਡ ਟੈਨੈਂਟਸ ਨੂੰ, ਐਂਡ ਪਲੱਸ ਜਿਹੜੇ ਗੁੱਡ ਹੋਮ ਓਨਰਸ ਨੇ ਉਹਨਾਂ ਨੂੰ ਇੱਕ ਰਾਸਤਾ ਮਿਲੇ ਜਿਹਦੇ ਨਾਲ ਕਿ ਉਹਨਾਂ ਦੇ ਪੈਸੇ ਜਿਹੜੇ ਰਿਕਵਰ ਹੋ ਸਕਣ। ਸੋ ਇਹ ਹੋਮ ਓਨਰਸ ਪ੍ਰੋਟੈਕਸ਼ਨ ਫੰਡ ਹੋ ਗਿਆ, ਤੇ ਨਾਲ ਦੇ ਨਾਲ ਮੈਂ ਇਹ ਵੀ ਬਹੁਤ ਨੋਟਿਸ ਕਰ ਰਹੀ ਹਾਂ ਕਿ ਸਟਾਪ ਵਰਕ ਆਰਡਰਸ ਲਗਾਏ ਜਾ ਰਹੇ ਨੇ ਕਾਫੀ, ਜਿਹੜੇ ਇਲੀਗਲ ਸੂਇਟਸ ਬਣਾਈ ਜਾ ਰਹੇ ਨੇ, ਬੇਸਮੈਂਟਸ ਜਿਹੜੇ ਬਣਾਉਂਦੇ ਨੇ। ਸੋ ਉਹਦੇ ਬਾਰੇ ਤੁਹਾਡਾ ਕੀ ਖਿਆਲ ਆ? ਵਾਟ ਨੀਡਸ ਟੂ ਬੀ ਡਨ ਰਿਗਾਰਡਿੰਗ ਦੈਟ? ਦੇਖੋ ਜੀ, ਸਟਾਪ वर्क ऑर्डर एक सीरियस मैटर है, ठीक है, बट वट आई हैव नोटिस्ड एंड मैनी रेजिडेंट्स इन Surrey हैज़ नोटिस्ड कि पिछले 3-4 सालों तो ना जो दी ये नवी अपनी लास्ट करंट एडमिनिस्ट्रेशन है राइट नाउ ये आई है, इन्होंने स्टॉप वर्क ऑर्डर्स काफ़ी इनक्रीज़ करते ऑन प्रॉपर्टीज़। प्रॉब्लम ये है इट इज़ मोर प्यूनिटिव होंदा है कि जो तुसी एक तो किसी कुछ करन दिंदे हो बिकॉज तुसी खुद ही टाइम ते परमिट नहीं दिंदे, ਤੁਸੀਂ ਖੁਦ ਹੀ ਟਾਈਮ 'ਤੇ ਨੂੰ ਰੈਨੋਵੇਸ਼ਨ ਦੇ ਪਰਮਿਟਸ ਨਹੀਂ ਮਿਲਦੇ ਬੰਦਿਆਂ ਨੂੰ, ਤੁਸੀਂ ਮਜਬੂਰ ਕਰਦੇ ਹੋ ਕਈ ਹੋਮ ਓਨਰਸ ਨੂੰ, ਕਿਉਂਕਿ ਉਹਨਾਂ ਦੀ ਬੇਸਮੈਂਟ ਖਾਲੀ ਪਈ ਹੈ, ਦੇ ਵਾਂਟ ਟੂ ਰੈਂਟ ਇਟ, ਦੇ ਵਾਂਟ ਟੂ ਮੂਵ ਫਾਰਵਰਡ। ਐਂਡ ਇਹ ਮੈਂ ਬਕਾਇਦਾ ਕਾਫੀ ਕਲਾਇੰਟਸ ਨਾਲ ਆਪਣੇ ਆਫਿਸ ਡਿਸਕਸ ਕਰ ਚੁੱਕਾ ਕਿ ਜਿੱਥੇ ਉਹਨਾਂ ਨੇ ਜਦੋਂ ਉਸਦੇ ਥਰੂ ਜਾਣਾ ਸੀ ਸਿਸਟਮ ਦੇ ਥਰੂ ਪਰਮਿਟਸ, ਇਟ ਟੁੱਕ them 2 to 3 months। ਬਹੁਤ ਸਾਰੇ ਲੋਕ ਇਹ ਚੀਜ਼ ਮਨਰਾਜ ਜੀ ਅਫੋਰਡ ਨਹੀਂ ਕਰ ਪਾਉਂਦੇ ਬਿਕੋਜ਼ ਦੇ ਆਰ ਹੈਵੀਲੀ ਰਿਲਾਈਂਗ ਔਨ ਦੈਟ ਸਮੋਲ ਲਿਟਲ ਇਨਕਮ ਤਾਂ ਕਿ ਉਹ ਆਪਣੀ ਮੌਰਗੇਜ ਮੀਟ ਕਰ ਸਕਣ। ਸੋ ਉਹ ਵਿਚਾਰੇ ਪੁਸ਼ਡ ਹੋ ਜਾਂਦੇ ਨੇ ਟੂ ਡੂ ਅ ਲੋਟ ਆਫ ਦੀਜ਼ ਰੈਨੋਵੇਸ਼ਨਸ ਵਿਦਾਊਟ ਪਰਮਿਟ। ਨੋ ਜਦੋਂ ਰੈਨੋਵੇਸ਼ਨ ਹੋਗੀ ਫਿਰ ਸਿਟੀ ਆਉਂਦੀ ਆ ਕੇ ਇੱਕ ਯੈਲੋ ਪੇਪਰ ਲਾ ਜਾਂਦੀ ਹੈ ਕਿ ਸਟਾਪ ਵਰਕ ਆਰਡਰ, ਠੀਕ ਹੈ, ਤੁਹਾਡੀ ਮਨ ਦੀ ਸ਼ਾਂਤੀ, ਤੁਹਾਨੂੰ ਪੀਨਲਾਈਜ਼ ਕੀਤਾ ਜਾਂਦਾ ਪਰ ਡੇ, ਹਰ ਚੀਜ਼ ਕੀਤੀ ਜਾਂਦੀ ਹੈ। ਬਟ ਜੋ ਸਿਟੀ ਨਹੀਂ ਕਰਦੀ ਉਹ ਇਹ ਹੈ ਕਿ ਇੱਕ ਇੰਸਪੈਕਟਰ ਜਿਹੜਾ ਕਿ ਅੰਡਰਸਟੈਂਡ ਕਰ ਸਕੇ ਉਸ ਕਲਚਰ ਦੇ ਬੰਦੇ ਨੂੰ, ਉਵੇਂ ਦੇ ਬੰਦੇ ਨੂੰ ਉੱਥੇ ਨਹੀਂ ਭੇਜਦੀ ਕਰੇ ਤਾਂ ਕਿ ਉਹਨਾਂ ਨਾਲ ਨਾਈਸਲੀ ਗੱਲ ਕਰਕੇ ਉਹਨਾਂ ਨੂੰ ਸਮਝਾ ਸਕਣ ਕਿ ਦੇਖੋ ਡਰਨ ਦੀ ਲੋੜ ਨਹੀਂ, ਜੋ ਹੋਣਾ ਸੀ ਹੋ ਗਿਆ, ਲੈਟ ਅਸ ਵਰਕ ਔਨ ਇਟ, ਐਂਡ ਇਨ ਦ ਫਿਊਚਰ ਡੋਂਟ ਡੂ ਇਟ, ਬਟ ਰੈਦਰ penalize it, make a statement out of it, and then scare everybody else. I'm sorry, ਇਸ city ਦੀ job ਨਹੀਂ ਹੈ ਮਨਰਾਜ ਜੀ। in my view as your mayor ਮੇਰੀ ਇਹ view ਨਹੀਂ ਹੋਏਗੀ, ਮੇਰੀ view ਇਹ ਹੋਏਗੀ ਕਿ yes, what is wrong, but let us now work to fix it. So ਮੇਰੀ ਫਿਕਸਿੰਗ ਨੇਚਰ ਰਹੀ ਹੈ ਹਮੇਸ਼ਾ ਮਨਰਾਜ ਜੀ, ਭਾਵੇਂ ਐਜ਼ ਅ ਲਾਇਰ if you speak to any of the other lawyers in the industry you will see ਕਿ ਮੈਂ ਇੱਕ ਫਿਕਸਿੰਗ ਨੇਚਰ ਤੋਂ ਬਿਲੋਂਗ ਕਰਦਾ ਕਿ ਬਿਕੋਜ਼ I believe ਕਿ ਆਪਣੀ ਹਰ ਪ੍ਰੋਬਲਮ ਦਾ ਕੋਈ ਹੱਲ ਹੈ। ਪ੍ਰੋਬਲਮ ਨੂੰ ਵਧਾਉਣਾ ਇਜ਼ ਨਾਟ ਐਨ ਆਂਸਰ, ਪ੍ਰੋਬਲਮ ਨੂੰ ਫਿਕਸ ਕਰਕੇ ਅੱਗੇ ਕਲੀਨਲੀ ਤੁਰਨਾ ਦੈਟ ਇਜ਼ ਐਨ ਆਂਸਰ। ਅਤੇ ਆਪਾਂ ਜੇ ਤੀਜੇ 'ਤੇ ਆਈਏ, ਜਿਹੜੀ ਉਹ ਕਮੇਟੀ ਤੁਸੀਂ ਬਿਠਾਉਣੀ ਆ ਸਕੂਲਸ ਲਈ, ਕੁਛ ਰਿਗਾਰਡਿੰਗ ਸੀਗਾ ਟੂ ਪ੍ਰੋਟੈਕਟ ਐਂਡ ਪੇਰੈਂਟਸ ਨੂੰ ਥੋੜ੍ਹਾ ਜਿਹਾ ਹੱਕ ਦੇਣਾ ਕਿ ਉਹਨਾਂ ਦੇ ਬੱਚੇ ਸਕੂਲ ਦੇ ਅੰਦਰ ਕੀ ਪੜ੍ਹ ਰਹੇ ਨੇ। ਆਈ ਡੋਂਟ ਥਿੰਕ ਉਹਦੇ ਬਾਰੇ ਆਪਣੀ ਜ਼ਿਆਦਾ ਗੱਲ ਹੋਈ ਆ, ਸੋ ਉਹਦੇ ਬਾਰੇ ਵੀ ਜੇ ਤੁਸੀਂ ਮਾੜਾ ਜਿਹਾ ਦੱਸ ਸਕਦੇ ਹੋ ਕਿ ਉਹ ਕਿਵੇਂ ਤੁਸੀਂ ਪ੍ਰੋਟੈਕਟ ਕਰੋਗੇ ਪੇਰੈਂਟਸ ਨੂੰ ਅਤੇ ਬੱਚਿਆਂ ਨੂੰ। ਡੈਫੀਨੇਟਲੀ। ਸੋ ਮਨਰਾਜ ਜੀ what you're talking about is SOGI, so SOGI, ਸੋ SOGI ਤੋਂ ਜੀ ਕਾਫੀ ਆਪਣੀ ਕਮਿਊਨਿਟੀ 'ਚ ਅਨਰੈਸਟ ਹੈ ਐਂਡ ਰਾਈਟਫੁਲੀ ਹੈ, ਠੀਕ ਹੈ, ਦੇयर इज़ ਨਥਿੰਗ ਰੋਂਗ ਅਬਾਊਟ ਇਟ। ਜੇ ਤੁਹਾਨੂੰ ਉਹ ਚੀਜ਼ ਨਹੀਂ ਸਮਝ ਆ ਰਹੀ, ਬਹੁਤਿਆਂ ਨੂੰ ਸਮਝ ਨਹੀਂ ਆ ਰਹੀ, ਠੀਕ ਹੈ, ਬਿਕੋਜ਼ ਪ੍ਰੋਵਿੰਸ਼ੀਅਲ ਗਵਰਨਮੈਂਟ ਨੇ ਇੰਨੀ ਇਲੌਜਿਕਲੀ ਐਂਡ ਫਾਸਟ ਇਹ ਚੀਜ਼ ਪ੍ਰੋਵਾਈਡ ਕੀਤੀ ਹੈ ਕਿ ਇੰਪਲੀਮੈਂਟ ਕੀਤੀ ਹੈ। ਦੇ ਬੇਸਿਕਲੀ ਟਰਾਈ ਟੂ ਪੁੱਟ ਦ ਕਾਰਟ ਇਨ ਫਰੰਟ ਆਫ ਦ ਹਾਰਸ, ਦੈਟ ਮੀਨਸ ਕਿ ਘੋੜਾ ਪਿੱਛੇ ਰਹਿ ਗਿਆ, ਕਾਰਟ ਅੱਗੇ ਕਰਤੀ, ਠੀਕ ਹੈ। ਘੋੜਾ ਇਜ਼ ਦ ਪੇਰੈਂਟਸ, ਹੁਣ ਉਹ ਘੋੜਾ ਕਾਰਟ 'ਚ ਵੱਜਦਾ ਵਾਰੀ ਅਤੇ ਕਹਿੰਦੇ ਨੇ ਜੀ ਵੀ ਤੁਹਾਡੀ ਪ੍ਰੋਬਲਮ ਹੈ, ਫਿਗਰ ਇਟ ਆਊਟ, ਬਟ ਦੈਟ ਇਜ਼ ਨਾਟ ਵਟ ਦ ਸਿਟੀ ਵਿਲ ਡੂ। ਸੋ ਮਨਰਾਜ ਜੀ ਵਟ ਮੈਂ ਲੈ ਕੇ ਆਉਣਾ ਹੈ, ਮੈਂ ਕਮੇਟੀ ਲੈ ਕੇ ਆਉਣੀ ਹੈ ਇਮੀਡੀਏਟਲੀ ਐਜ਼ ਆਈ ਕਮ ਇਨ ਟੂ ਪਾਵਰ ਐਜ਼ ਅ ਮੇਅਰ। ਜਿਹੜੀ ਕਮੇਟੀ ਵਰਕ ਕਰੇਗੀ ਬਿਟਵੀਨ ਐਜ਼ ਅ ਲੀਅਜ਼ਨ ਬਿਟਵੀਨ ਪੇਰੈਂਟਸ ਐਂਡ ਦ ਸਕੂਲਸ ਕਿ ਬਈ ਲਿਸਨ what material is being taught to your kids in school, ਤਾਂ ਕਿ ਪੇਰੈਂਟਸ ਦੀ ਵੀ ਸੇ ਹੋਏ, at least they have a channel to express themselves ਕਿ ਨਹੀਂ ਜੀ at the age of 4th grade or 5th grade I'm not okay with it. The parent can say that and that will be discussed in that committee and those reports will be provided further to make an impact. ਆਪਾਂ ਕੋਸ਼ਿਸ਼ ਕਰਾਂਗੇ ਤਾਂ ਕਿ ਇਹ SOGI ਦੀ ਚੀਜ਼ ਜਿਹੜੀ ਆ ਮੋਰ ਕਲੈਰੀਫਾਈ ਹੋਏ, ਮੋਰ ਲੋਕਾਂ ਨੂੰ ਨੌਲੇਜ ਹੋਏ ਇਹਦੇ ਉੱਤੇ, ਤਾਂ ਕਿ ਇੱਕ ਐਂਗਜ਼ਾਈਟੀ ਘਟੇ ਅਤੇ ਪਲੱਸ ਪੇਰੈਂਟਸ ਦੀ ਸੇ ਹੋਈ ਜਿਹੜੀ ਕਿ ਆਪਾਂ ਡਾਕੂਮੈਂਟ ਕਰਾਂਗੇ ਤਾਂ ਕਿ ਲੇਟਰ ਔਨ ਜੇ ਉਹ ਇੰਪਲੀਮੈਂਟੇਸ਼ਨ ਹੁੰਦੀ ਹੈ ਆਪਾਂ ਉਹਨੂੰ ਰੋਕਣ ਦੀ ਕੋਸ਼ਿਸ਼ ਕਰਾਂਗੇ। ਐਂਡ ਦੈਟ ਇਜ਼ ਮਾਈ ਡਰੀਮ ਫॉर ਦਿਸ ਸਿਟੀ ਬਿਕੋਜ਼
I am a father of a 3-year-old and ਮੈਨੂੰ ਜਦੋਂ anxiety ਹੋ ਸਕਦੀ ਹੈ as being a lawyer, you can imagine ਕਿ ਕਿੰਨੇ residents are living in this anxiety and this is unnecessary. Yeah. ਤੇ ਆਫ ਕੋਰਸ ਜਿਹੜੇ ਤੁਸੀਂ ਆਈਡੀਆਜ਼ ਸੋਚੇ ਹੋਏ ਨੇ ਪਰਸਨਲ ਐਕਸਪੀਰੀਅੰਸ ਤੋਂ ਆਉਂਦੇ ਨੇ, ਤੁਹਾਡਾ ਕੰਮ ਐਜ਼ ਅ ਲਾਇਰ ਤੋਂ ਆਉਂਦੇ ਨੇ, ਤੁਹਾਨੂੰ ਕੀ ਲੱਗਦਾ ਐਜ਼ ਅ ਲਾਇਰ ਵਾਟ ਮੇਕਸ ਯੂ ਅ ਗੁੱਡ ਪੋਲੀਟੀਸ਼ੀਅਨ? ਤੁਹਾਡੀ ਸਟਰੈਂਥਸ ਕੀ ਹੋਣਗੀਆਂ ਐਜ਼ ਅ ਕੈਂਡੀਡੇਟ ਜੇ ਤੁਸੀਂ ਰਨ ਕਰ ਰਹੇ ਹੋ? ਤੁਸੀਂ ਤੁਹਾਡੇ ਡਿਫਰੈਂਸ ਕੀ ਹੋਊਗਾ ਬਾਕੀ ਕੈਂਡੀਡੇਟਸ ਤੋਂ ਬਿਕਾਜ਼ ਯੂ ਆਰ ਅ ਲਾਇਰ, ਬਿਕਾਜ਼ ਤੁਸੀਂ ਕਮਿਊਨਿਟੀ ਦੇ ਨਾਲ ਕਾਫੀ ਕੰਮ ਕਰ ਚੁੱਕੇ ਹੋ? ਦੇਖੋ ਜੀ, ਮੈਂ ਤੁਹਾਨੂੰ ਇੱਕ ਪਰਸਨਲ ਐਗਜ਼ਾਮਪਲ ਦਿੰਦਾ. ਬਿਫੋਰ ਬੀਇੰਗ ਅ ਲਾਇਰ ਆਈ ਵਾਜ਼ ਅ ਮੈਡੀਕਲ ਸਟੂਡੈਂਟ. ਜਦੋਂ ਮੈਂ ਟ੍ਰਾਂਜੀਸ਼ਨ ਕੀਤੀ ਇਨਟੂ ਐਜ਼ ਅ ਲਾਅ ਸਟੂਡੈਂਟ, ਮੈਨੂੰ ਬਹੁਤ ਡਿਫਿਕਲਟ ਟਾਈਮ ਹੋਇਆ ਫਰਸਟ 2 years ਟੂ ਐਡਜਸਟ ਟੂ ਅ ਨਿਊ ਮਾਈਂਡਸੈਟ. ਬਿਕਮਿੰਗ ਅ ਲਾਇਰ ਗਿਵਸ ਯੂ ਅ ਮਾਈਂਡਸੈਟ. ਇੱਕ ਤੁਹਾਨੂੰ ਮਾਈਂਡਸੈਟ ਮਿਲਦਾ ਮਨਰਾਜ ਜੀ ਟੂ ਹਾਊ ਟੂ ਫਿਕਸ ਮਲਟੀਪਲ ਪ੍ਰੋਬਲਮਸ. ਦੈਟ ਇਜ਼ ਵਾਟ ਬੀਇੰਗ ਅ ਲਾਇਰ ਇਜ਼. ਤੁਹਾਨੂੰ ਇੱਕ ਦਿਮਾਗ ਤੁਹਾਡਾ ਡਿਵੈਲਪ ਕੀਤਾ ਜਾਂਦਾ ਇਨ ਅ ਡਾਇਰੈਕਸ਼ਨ ਜਿੱਥੇ ਕਿ ਤੁਸੀਂ ਹਰ ਪ੍ਰੋਬਲਮ ਨੂੰ ਐਨਾਲਾਈਜ਼ ਕਰਕੇ ਇਫੈਕਟਿਵਲੀ ਇੰਪਲੀਮੈਂਟ ਉਹਦਾ ਸੋਲਿਊਸ਼ਨ ਕਰਕੇ ਫਿਕਸ ਕਰ ਸਕਦੇ ਹੁੰਦੇ ਹੋ. ਬਿਕੋਜ਼ ਇਨ ਲਾਅ ਸਾਨੂੰ ਟੀਚ ਕੀਤਾ ਜਾਂਦਾ ਹੈ ਕਿ ਦੇਰ ਇਜ਼ ਨਾਟ ਆਲਵੇਜ਼ ਵਨ ਪਰਫੈਕਟ ਆਰਗੂਮੈਂਟ, ਦੇਰ ਕੈਨ ਬੀ ਮੈਨੀ ਆਰਗੂਮੈਂਟਸ ਐਂਡ ਦੇਰ ਕੈਨ ਬੀ ਮੈਨੀ ਇਨੀਸ਼ੀਏਟਿਵਸ. ਮੀਨਸ ਕਾਫੀ ਚੀਜ਼ਾਂ ਆਪਾਂ ਕਰ ਸਕਦੇ ਹਾਂ ਇੱਕ ਚੀਜ਼ ਨੂੰ ਸੋਲਵ ਕਰਨ ਵਾਸਤੇ. ਸੋ ਐਜ਼ ਅ ਲਾਇਰ definitely I have advantage over the other mayor candidates. None of them are lawyers as far as my knowledge goes. So you can appreciate ਜਿਹੜੇ ਬੰਦੇ ਨੇ ਪੂਰੀ ਉਹਨੇ ਪਿਛਲੇ 11 ਸਾਲ ਤੋਂ ਐਜ਼ ਅ ਲਾਇਰ ਕੀਤਾ ਹੀ ਇਹ ਹੈ ਕਿ ਵਿਚ ਇਜ਼ ਪ੍ਰੋਬਲਮ ਸੋਲਵਿੰਗ ਫॉर द people, for the residents of Surrey, many occasions. So it's a huge advantage over other mayor candidates ਜਿਨ੍ਹਾਂ ਨੇ ਇਹ ਚੀਜ਼ਾਂ ਨਹੀਂ ਕੀਤੀਆਂ. ਐਂਡ ਹੁਣ ਰਾਈਟ ਨਾਓ ਜਿਸ ਜੰਕਚਰ ਤੇ ਅਸੀਂ ਆ ਗਏ ਹਾਂ ਜੀ, ਸਰੀ ਜਿਸ ਜੰਕਚਰ ਤੇ ਫੀਲ ਹੁੰਦਾ ਕਿ it's considered now a crime city by many people. New families don't want to come to Surrey. Business is moving out of Surrey. Business ho hi nahi raha Surrey under right now. So who is paying the price? All of you are paying the price. The whole Surrey is paying the price. And otthe mera lawyer hona as a mayor candidate is a huge impact. A person who works hard, a person who is well equipped and educated to handle this problem. ਤੇ ਜੇ ਆਪਾਂ ਦੂਜੀ ਗੱਲ ਕਰੀਏ ਆਫ ਕੋਰਸ ਤੁਹਾਡੇ ਡੈਡ ਦਾ ਹੱਥ ਆ, ਉਹ ਵੀ ਨੋਟਰੀ ਰਹੇ ਨੇ ਬਹੁਤ ਟਾਈਮ ਦੇ. ਉਹਨਾਂ ਦਾ ਕੀ ਇੰਪੈਕਟ ਰਿਹਾ ਵਾ ਜਦੋਂ ਤੁਸੀਂ ਕੈਂਪੇਨ ਡਿਜ਼ਾਈਨ ਕੀਤਾ, ਜਦੋਂ ਤੁਸੀਂ ਆਈਡੀਆਜ਼ ਕਮ ਅਪ ਕੀਤੇ ਨੇ? ਉਹਨਾਂ ਨੇ ਤੁਹਾਨੂੰ ਕੀ ਦੱਸਿਆ ਵਾ ਕਿ ਉਹ ਆਪਣੇ ਕਲਾਇੰਟਸ ਤੋਂ ਕੀ ਸੁਣਦੇ ਨੇ? ਉਹਨਾਂ ਨੂੰ ਕੀ ਲੱਗਦਾ ਵੀ ਕਮਿਊਨਿਟੀ ਦੀ ਨੀਡਸ ਕੀ ਨੇ? Absolutely, Manraj ji, just for the viewers, my father is Rajdeep Randhawa Notary Public. And my father, the office is one of the busiest offices in Surrey. There's a reason for it. Because services provide ਕੀਤੀਆਂ ਜਾਂਦੀਆਂ ਜਿਹੜੀਆਂ ਕਿ ਲੋਕਾਂ ਨੂੰ ਚਾਹੀਦੀਆਂ ਨੇ, ਜਿਸ ਤਰ੍ਹਾਂ ਚਾਹੀਦੀਆਂ ਨੇ in the budget that they want. So ਉਹਨਾਂ ਨੂੰ ਐਂਡ ਮੇਰੇ ਫਾਦਰ ਦੀ ਇੱਕ ਖੂਬੀ ਰਹੀ ਹੈ ਕਿ ਉਹ ਕਾਫੀ ਸਾਰੀ ਰੈਜ਼ੀਡੈਂਟਸ ਨਾਲ they will give them, they will talk to them, they will listen to their problems for free. ਐਂਡ ਇਸ ਕਰਕੇ ਬਹੁਤ ਹੀ ਸਾਰੀ ਰੈਜ਼ੀਡੈਂਟਸ ਨੇ ਆ ਕੇ ਸਾਡੇ ਆਫਿਸ ਇਹ ਚੀਜ਼ਾਂ ਡਿਸਕਸ ਕੀਤੀਆਂ ਵਿਦ ਮਾਈ ਫਾਦਰ. ਸੋ ਉਹਨਾਂ ਦਾ ਹੱਥ ਇਹ ਰਿਹਾ ਕਿ ਉਹਨਾਂ ਨੇ ਐਟ ਅ ਵੈਰੀ ਡੀਪ ਲੈਵਲ ਲੋਕਾਂ ਨੂੰ ਸੁਣਿਆ, ਪ੍ਰੋਬਲਮਸ ਫਿਗਰ ਆਊਟ ਕੀਤੀਆਂ. ਤਾਂ ਹੀ ਮੈਂ ਵੀ ਐਕਚੁਅਲੀ ਇੰਨਾ ਜ਼ਿਆਦਾ ਇੰਡਲਜਡ ਰਿਹਾ ਬਿਕੋਜ਼ ਜਦੋਂ ਫਾਦਰ ਕੋਲ ਮੇਰੇ ਕੋਈ ਕਲਾਇੰਟ ਆ ਜਾਂਦਾ ਸੀ ਵਿਚ ਰਿਕੁਆਇਰਸ ਅ ਲੀਗਲ ਹੈਲਪ, ਆਈ ਵੁੱਡ ਸਟੈਪ ਇਨ. ਸੋ ਮਾਈ ਪੁਆਇੰਟ ਇਜ਼ ਉਹਨਾਂ ਦੀ ਇੱਕ ਬਹੁਤ ਹੀ ਡਾਊਨ ਟੂ ਅਰਥ ਅਪਰੋਚ ਰਹੀ ਹੈ ਇਨ ਦ ਰੈਜ਼ੀਡੈਂਟਸ ਆਫ ਸਰੀ. ਸੋ ਮੈਨੂੰ ਕੌਨਸਟੈਂਟਲੀ inform ਕਰਦੇ ਰਹਿੰਦੇ ਨੇ of what the issues Surrey residents are feeling, and that's okay. Listen, we all have problems, Manraj, but problem is ਕਿ ਤੁਹਾਡੀ ਸੁਣ ਕੇ ਫਿਕਸ ਕੌਣ ਕਰ ਰਿਹਾ? That's it. ਹੋਰ ਆਪਾਂ ਨੂੰ ਕੋਈ ਇੱਥੇ ਨਾਰੇਬਾਜ਼ੀ ਨਹੀਂ ਚਾਹੀਦੀ ਜੋ ਮੈਂ ਦੇਖਦਾ ਹਾਂ sometimes, you know, just I think I find it very pathetic. I think a person is required to just fix a problem. That's it. ਇਹਦੇ ਉੱਤੇ ਆਪਾਂ ਹੁਣ ਕਈ ਵਾਰੀ ਮੈਂ ਸੁਣਦਾ ਹਾਂ ਕਿ ਜੀ ਅਸੀਂ it's all about statements but no action. So ਬੰਦਾ ਹੋਏ, ਸੁਣੇ, ਸਮਝੇ ਤੇ ਐਕਸ਼ਨ ਲਏ. ਦੈਟਸ ਇਟ. ਵਾਟ ਐਲਸ ਡੂ ਯੂ ਵਾਂਟ ਫਰਮ ਯੂਰ ਮੇਅਰ? ਤੇ ਜੇ ਆਪਾਂ ਤੀਜੀ ਚੀਜ਼ ਜਿਹੜੀ ਤੁਹਾਨੂੰ ਸਾਰੇ ਕੈਂਡੀਡੇਟਸ ਤੋਂ ਡਿਫਰੈਂਟ ਬਣਾਉਂਦੀ ਹੈ ਇਸ ਕਿ ਤੁਸੀਂ ਆਬਵੀਅਸਲੀ ਆਪਣੀ ਪੰਜਾਬੀ ਕਮਿਊਨਿਟੀ ਤੋਂ ਜੇ ਤੁਸੀਂ ਮੇਅਰ ਬਣ ਜਾਂਦੇ ਹੋ, ਯੂ ਵੁੱਡ ਬੀ ਦ ਫਰਸਟ ਬਰਾਊਨ ਮੇਅਰ ਆਫ ਸਰੀ. ਤੁਹਾਨੂੰ ਕੀ ਲੱਗਦਾ ਵੀ ਉਹਦੇ ਨਾਲ ਇੱਕ ਤਾਂ ਪਰਸਪੈਕਟਿਵ ਕੀ ਮਿਲਦਾ ਵਾ, ਤੇ ਦੂਜੀ ਗੱਲ ਕੀ ਸਰੀ ਤਿਆਰ ਹੈ ਇੱਕ ਬਰਾਊਨ ਮੇਅਰ ਲਈ? ਯੈਸ, ਸਰੀ ਡੈਫੀਨਿਟਲੀ ਤਿਆਰ ਹੈ. ਐਂਡ ਆਈ ਐਮ ਪ੍ਰੀਟੀ ਸ਼ੋਰ ਤੁਸੀਂ ਦੇਖਿਆ ਹੋਣਾ ਸਾਰਿਆਂ ਨੇ ਇਨ ਦ ਰੀਸੈਂਟ ਜਿਹੜਾ ਨਿਊਜ਼ਪੇਪਰਸ ਵੀ ਆਇਆ ਐਂਡ ਐਵਰੀਵੇਅਰ ਮਾਈ ਜਦੋਂ ਮੇਰੀ ਅਨਾਊਂਸਮੈਂਟ ਹੋਈ ਸੀ ਐਜ਼ ਅ ਮੇਅਰ ਮਨਰਾਜ, literally around 1,500 people showed up. That has never been the case in Surrey. ठीक है? And beautiful thing is this, अगर तुसी videos भी देखो, it is all families with kids, with wives. They wanted to be there. They wanted this change. It was so beautiful. Even though
Sara parking lot of Pile Business Center par gaya, and they were parking in York Center and the other neighboring centers, and then they were coming, and it is to my heart because unhone enna time la ke 10-15 minute बेचारे ने walk करके आए ने to just listen to me for 30 minutes. That is huge to my heart, and that shows Surrey is ready for East Indian mayor. They want an East Indian mayor. Now, Oho East Indian mayor can deliver. That is the question. That's the reason they were there. And definitely to all of you, I definitely can deliver, and my record speaks for it for this as well. I ran for the 2024 provincial elections as well. I did win on the date of election with 103 votes. Also had kuch handful of mail-in ballots reh gayiyan sigiyan. ਉਹਦੇ ਨਾਲ we were just behind by 22 votes. That's it. So I have proven my record. I have proven that people do desire a change, and they do desire change in me. And ਆਪਾਂ ਉਹ ਚੀਜ਼ ਹੁਣ as a brown mayor we will try to bring it to the forefront because देखो diversity helps. अपनी city is diverse, so मेरी कोशिश पूरी होगी कि as soon as we become a mayor we will fix the problem for the entire Surrey. And recently एक article ਸੀਗਾ Manraj that can someone fix the gap between North Surrey and South Surrey because ਇੰਨਾ diverse है North Surrey to South Surrey. And देखो that's a problem. And ਕਿੰਨੇ ਮੇਅਰ ਹੁਣ ਤੱਕ ਪਿਛਲੇ 15-20 ਸਾਲਾਂ ਤੋਂ ਹੋ ਕੇ ਜਾ ਚੁੱਕੇ ਨੇ, ਐਂਡ ਆਪਾਂ ਨਾਰਥ ਸਰੀ ਤੇ ਸਾਊਥ ਸਰੀ 'ਚ ਇੰਨਾ ਜ਼ਿਆਦਾ ਡਾਇਵਰਸਿਟੀ ਕ੍ਰੀਏਟ ਕਰ ਦਿੱਤੀ ਇਹਨਾਂ ਨੇ ਕਿ ਇੱਥੇ ਆਰਟੀਕਲ ਛਪਿਆ ਉਹਨੇ 2 ਦਿਨ ਪਹਿਲਾਂ ਸੌਰੀ, ਐਂਡ ਉਹਦੇ 'ਚ ਲਿਖਿਆ ਗਿਆ ਹੈ ਕਿ ਬਈ ਇਟ ਜਸਟ ਫੀਲਸ ਲਾਈਕ ਅ ਡਿਫਰੈਂਟ ਪਲੇਸ. And that's not how it should be. We have to bring it all on the same front. We have to work on the entire Surrey as one. And I think a diversity oriented mayor can handle these issues much faster, effectively and efficiently. ਸੋ ਐਜ਼ ਅ ਪੰਜਾਬੀ ਮੈਨ ਤੁਸੀਂ ਆਪਣੇ ਕਮਿਊਨਿਟੀ ਦੇ ਇਸ਼ੂਜ਼ ਨੂੰ ਸਮਝੋਗੇ, ਤੁਹਾਡਾ ਪਰਸਪੈਕਟਿਵ ਉੱਥੋਂ ਆਊਗਾ, ਲੇਕਿਨ ਯੂ ਵਿਲ ਵਰਕ ਫॉर ਐਵਰੀਬਡੀ. ਸਾਰੇ ਗਰੁੱਪਸ ਲਈ ਕੰਮ ਕਰੋਗੇ, ਸਾਰਿਆਂ ਦੀ ਨੀਡਸ ਨੂੰ ਕੋਸ਼ਿਸ਼ ਕਰੋਗੇ ਬਿਕਾਜ਼ ਆਫ ਕੋਰਸ ਮੇਅਰ ਇੱਕ ਗਰੁੱਪ ਲਈ ਨਹੀਂ ਕੰਮ ਕਰਦਾ, ਆਫ ਕੋਰਸ ਹੀ ਵਰਕਸ ਫॉर ਦ ਇੰਟਾਇਰ ਰੈਜ਼ੀਡੈਂਟਸ ਆਫ ਦੈਟ ਸਿਟੀ. ਬਹੁਤ ਵਧੀਆ ਲੱਗਾ, ਥੈਂਕ ਯੂ ਸੋ ਮਚ ਤੁਸੀਂ ਕਲੈਰੀਫਾਈ ਕੀਤਾ ਬਿਕਾਜ਼ ਆਫ ਕੋਰਸ ਅਸੀਂ ਵੀ ਉੱਥੇ ਸੀਗੇ ਜਦ ਤੁਸੀਂ ਅਨਾਊਂਸ ਕੀਤਾ ਸੀਗਾ, ਲੇਕਿਨ ਉਸ ਵੇਲੇ ਉਨੀ ਜ਼ਿਆਦਾ ਐਕਸਪਲੇਨੇਸ਼ਨ ਲੈਣੀ ਪੋਸੀਬਲ ਨਹੀਂ ਹੁੰਦੀ ਬਿਕਾਜ਼ ਸਾਨੂੰ ਹੀ ਪਤਾ ਵਾ ਕਿੰਨੇ ਔਖੇ ਤਰੀਕੇ ਨਾਲ ਤੁਹਾਨੂੰ ਅਸੀਂ ਹਾਲ ਦੇ ਥਰੂ ਲੈ ਕੇ ਗਏ ਸੀਗੇ ਮਾੜਾ ਜਿਹਾ ਇੰਟਰਵਿਊ ਲੈਣ ਲਈ, ਕਿੰਨੇ ਲੋਕਾਂ ਨੇ ਤੁਹਾਨੂੰ ਰੋਕਿਆ ਸੀਗਾ, ਲੇਕਿਨ ਉਹ ਐਕਸਪਲੇਨੇਸ਼ਨ ਅੱਜ ਸਾਨੂੰ ਮਿਲ ਗਈ ਹੈ. ਥੈਂਕ ਯੂ, ਕਲੈਰੀਫਾਈ ਕੀਤਾ, ਸਾਰੇ ਸਾਨੂੰ ਇਨਫੋਰਮੇਸ਼ਨ ਦਿੱਤੀ, ਤੇ ਆਫ ਕੋਰਸ ਆਪਾਂ ਤੁਹਾਨੂੰ ਮਿਲਦੇ ਰਵਾਂਗੇ, ਗੱਲਬਾਤ ਹੁੰਦੀ ਰਹੂਗੀ. ਇਹ ਸੀਗੇ ਜੀ ਮਿਸਟਰ ਹੋਨਵੀਰ ਰੰਧਾਵਾ. ਕਾਫੀ ਇਸ਼ੂਜ਼ ਦੇ ਬਾਰੇ ਉਹਨਾਂ ਨੇ ਦੱਸਿਆ ਵਾ ਕਿ ਉਹ ਕਿੱਥੇ ਖੜ੍ਹਦੇ ਨੇ, ਉਹ ਕੀ ਡਿਫਰੈਂਟ ਕਰਨਗੇ, ਉਹਨਾਂ ਦਾ ਜਿਹੜਾ ਐਕਸਪੀਰੀਅੰਸ ਆ ਉਹ ਉਹਨਾਂ ਨੂੰ ਇੱਕ ਕੇਪੇਬਲ ਮੇਅਰ ਕਿਵੇਂ ਬਣਾ ਸਕਦਾ ਹੈ. ਇਹ ਸੀਗਾ ਜੀ ਅੱਜ ਦਾ ਪ੍ਰੋਗਰਾਮ. ਦੇਖਦੇ ਰਹੋ ਪ੍ਰਾਈਮ ਏਸ਼ੀਆ, ਤੁਹਾਡਾ ਆਪਣਾ ਤੁਹਾਡੇ ਲਈ.